ਸਤਿ ਸ੍ਰੀ ਅਕਾਲ ਦੋਸਤੋ। ਪਿੰਡਾਂ ਵਾਲੇ ਨਿਵੇਸ਼ਕ YouTube ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਕਿ ਦੋਸਤੋ, ਇਹ ਵੀਡੀਓ ਉਹਨਾਂ ਲਈ ਆ ਜਿਹੜੇ ਕੋਈ ਆਪਣਾ ਸੂਖਮ ਜਾਂ ਫਿਰ ਕੋਈ ਛੋਟਾ ਕਾਰੋਬਾਰ ਲੋਕ ਕਰ ਰਹੇ ਆ ਜਾਂ ਕੋਈ ਛੋਟਾ ਕਾਰੋਬਾਰ ਕਰਨ ਦੇ ਬਾਰੇ ਵਿੱਚ ਸੋਚ ਰਹੇ ਆ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਕਿਵੇਂ ਕੋਈ ਛੋਟਾ ਕਾਰੋਬਾਰੀ ਜੇਕਰ ਉਹਨੂੰ ਆਪਣਾ ਕਾਰੋਬਾਰ ਸਟਾਰਟ ਕਰਨ ਲਈ ਪੈਸੇ ਦੀ ਜ਼ਰੂਰਤ ਪੈਂਦੀ ਆ ਜਾਂ ਲੋਨ ਲੈਣ ਦੀ ਜ਼ਰੂਰਤ ਪੈਂਦੀ ਆ ਤਾਂ ਗਵਰਨਮੈਂਟ ਦੀਆਂ ਕਿਹੜੀਆਂ-ਕਿਹੜੀਆਂ ਸਕੀਮਾਂ ਨੇ ਜਿਨ੍ਹਾਂ ਦੇ ਤਹਿਤ ਉਹਨੂੰ ਫਾਇਦਾ ਹੋ ਸਕਦਾ ਗਾ। ਤਾਂ ਉਹਨਾਂ ਸਕੀਮਾਂ ਦੇ ਵਿੱਚੋਂ ਹੀ ਇੱਕ ਸਕੀਮ ਬਾਰੇ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਹਾਂਜੀ ਦੋਸਤੋ, ਇਹ ਸਕੀਮ ਆ CGTMSE, ਮਤਲਬ ਕਿ ਕ੍ਰੈਡਿਟ ਗਰੰਟੀ ਫੰਡ ਟਰਸਟ ਫॉर ਮਾਈਕਰੋ ਐਂਡ ਸਮਾਲ ਐਂਟਰਪ੍ਰਾਈਜ਼ਸ। ਸਕੀਮ ਦਾ ਕੀ ਫਾਇਦਾ ਗਾ ਛੋਟੇ ਕਾਰੋਬਾਰੀਆਂ ਨੂੰ ਤੇ ਸਕੀਮ ਕਿਵੇਂ ਕੰਮ ਕਰਦੀ ਆ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਸਮਝ ਆ ਜਾਵੇ। ਹਾਂਜੀ ਦੋਸਤੋ, ਜਿਹੜੀ ਇਹ CGTMSE ਸਕੀਮ ਆ ਗਈ, ਇਹ ਸਕੀਮ ਕੀ ਆ? ਤਾਂ ਦੋਸਤੋ, ਇਹ ਸਕੀਮ ਆ ਜਿਹੜੀ ਇਹ ਆਪਾਂ ਨੂੰ ਇੱਕ ਕੋਲੈਟਰਲ ਫ੍ਰੀ ਕ੍ਰੈਡਿਟ ਆ ਜਿਹੜਾ ਕੋਈ ਛੋਟਾ ਕਾਰੋਬਾਰੀ ਆ ਜੇਕਰ ਉਹਨੂੰ ਕੋਈ ਬਿਨਾਂ ਗਾਰੰਟੀ ਤੋਂ ਲੋਨ ਪ੍ਰੋਵਾਈਡ ਕਰਦੀ ਆ ਤਾਂ ਉਹ ਇਹ ਸਕੀਮ ਆ ਗਈ। ਜਿਵੇਂ ਕਿ ਕੋਈ ਵੀ ਕਾਰੋਬਾਰੀ ਆ ਤਾਂ ਉਹਨੂੰ ਮੇਨ ਕੀ ਪ੍ਰੋਬਲਮ ਆਉਂਦੀ ਆ ਵੀ ਉਹਨੂੰ ਕੋਈ ਗਾਰੰਟੀ ਦੇਣੀ ਪੈਂਦੀ ਹੈ ਜਦੋਂ ਕੋਈ ਉਹ ਕਿਤੇ ਲੋਨ ਲੈਂਦਾ ਗਾ। ਪਰ ਇਹ ਸਕੀਮ ਦੇ ਤਹਿਤ ਉਸਨੂੰ ਕੋਈ ਗਾਰੰਟੀ ਦੇਣ ਦੀ ਜ਼ਰੂਰਤ ਨਹੀਂ, ਗਵਰਨਮੈਂਟ ਖੁਦ ਉਹਦੇ ਲੋਨ ਦੀ ਗਾਰੰਟੀ ਲੈਂਦੀ ਆ ਤੇ ਕਿਸੇ ਵੀ ਫਾਈਨੈਂਸ਼ੀਅਲ ਇੰਸਟੀਚਿਊਟ ਤੋਂ ਜਾਂ ਬੈਂਕ ਤੋਂ ਜੇਕਰ ਉਹ ਲੋਨ ਲੈਂਦਾ ਗਾ ਤਾਂ ਗਵਰਨਮੈਂਟ ਉਹਦੀ ਗਾਰੰਟੀ ਦਿੰਦੀ ਆ ਤੇ ਉਹ ਫਾਈਨੈਂਸ਼ੀਅਲ ਇੰਸਟੀਚਿਊਟ ਜਾਂ ਫਿਰ ਬੈਂਕ ਬੜੀ ਆਸਾਨੀ ਦੇ ਨਾਲ ਉਸ ਕਾਰੋਬਾਰੀ ਨੂੰ ਲੋਨ ਦੇ ਦਿੰਦੀ ਆ ਤਾਂ ਜੋ ਉਹ ਆਪਣੇ ਕਾਰੋਬਾਰ ਨੂੰ ਵਧਾ ਸਕੇ। ਤਾਂ ਇਹ ਸਕੀਮ 2002 ਦੇ ਵਿੱਚ ਮਿਨਿਸਟਰੀ ਆਫ ਮਾਈਕਰੋ ਸਮਾਲ ਐਂਡ ਮੀਡੀਅਮ ਐਂਟਰਪ੍ਰਾਈਜ਼ਸ ਐਂਡ ਸਮਾਲ ਇੰਡਸਟਰੀਅਲ ਡਿਵੈਲਪਮੈਂਟ ਬੈਂਕ ਆਫ ਇੰਡੀਆ, ਜਿਹਨੂੰ ਆਪਾਂ ਸਿਦਬੀ ਵੀ ਕਹਿ ਦਿੰਦੇ ਆ, ਇਹ ਦੋਨਾਂ ਦੇ ਆਪਸੀ ਕੋਲੈਬੋਰੇਸ਼ਨ ਦੇ ਨਾਲ ਆਪਸੀ ਗੱਲਬਾਤ ਦੇ ਨਾਲ ਇਹ ਸਕੀਮ 2002 ਦੇ ਵਿੱਚ ਸਟਾਰਟ ਕੀਤੀ ਗਈ ਸੀ ਤਾਂ ਜੋ ਛੋਟੇ ਕਾਰੋਬਾਰੀਆਂ ਨੂੰ ਲੋਨ ਦੇ ਵਾਸਤੇ, ਮਤਲਬ ਕਿ ਕਦੋਂ ਵੀ ਉਹਨਾਂ ਨੂੰ ਲੋਨ ਲੈਣਾ ਗਾ ਆਪਣੇ ਬਿਜ਼ਨਸ ਨੂੰ ਵਧਾਉਣ ਵਾਸਤੇ, ਬਿਜ਼ਨਸ ਨੂੰ ਚਲਾਉਣ ਵਾਸਤੇ, ਕਾਰੋਬਾਰ ਨੂੰ ਚਲਾਉਣ ਵਾਸਤੇ, ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਇਸ ਲਈ ਇਹ ਸਕੀਮ ਦੀ ਸ਼ੁਰੂਆਤ ਕੀਤੀ ਗਈ। ਹਾਂਜੀ ਦੋਸਤੋ, ਜਿਹੜੀ ਇਹ CGTMSE ਜਿਹੜੀ ਸਕੀਮ ਆ ਗਈ ਇਹ ਕਿਵੇਂ ਕੰਮ ਕਰਦੀ ਹੈ? ਤਾਂ ਜਿਵੇਂ ਕਿ ਦੋਸਤੋ ਤੁਹਾਨੂੰ ਆਪਾਂ ਇਸ ਤੋਂ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਵੀ ਗੱਲ ਕਰ ਚੁੱਕੇ ਹਾਂ ਵੀ ਜਿਹੜਾ MSME ਆ, ਜਿਹੜਾ ਮਾਈਕਰੋ ਸਮਾਲ ਤੇ ਮੀਡੀਅਮ ਐਂਟਰਪ੍ਰਾਈਜ਼ਸ ਇਹ ਆਪਣੇ ਦੇਸ਼ ਦੀ ਇਕਨੋਮੀ ਦੀ ਰੀੜ੍ਹ ਦੀ ਹੱਡੀ ਨੇ ਤੇ ਇਹਨਾਂ ਦਾ ਆਪਣੇ ਦੇਸ਼ ਦੀ ਅਰਥ ਵਿਵਸਥਾ ਨੂੰ ਉੱਪਰ ਚੱਕਣ ਦੇ ਵਿੱਚ, ਲੋਕਾਂ ਨੂੰ ਰੁਜ਼ਗਾਰ ਦੇਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਤਾਂ ਗਵਰਨਮੈਂਟ ਵੀ ਇਹਨਾਂ ਦੀ ਹੈਲਪ ਕਰਨ ਦੇ ਲਈ ਇਹ ਸਕੀਮ ਗਵਰਨਮੈਂਟ ਲੈ ਕੇ ਆਈ ਤਾਂ ਜੋ ਉਹਨਾਂ ਨੂੰ ਕਿਤੋਂ ਵੀ ਲੋਨ ਲੈਣਾ ਗਾ ਤਾਂ ਕੋਈ ਸਮੱਸਿਆ ਨਾ ਆਵੇ ਤੇ ਉਹਨਾਂ ਦਾ ਜਿਹੜਾ ਕੰਮ ਆ, ਜਿਹੜਾ ਕਾਰੋਬਾਰ ਆ, ਉਹ ਨਿਰਵਿਘਨ ਚੱਲੇ ਤੇ ਉਹਨਾਂ ਨੂੰ ਕੋਈ ਫਾਈਨਾਂਸ ਦੀ ਜਾਂ ਪੈਸੇ ਦੀ ਘਾਟ ਦੇ ਕਾਰਨ ਉਹਨਾਂ ਦਾ ਕੰਮ ਰੁਕਣਾ ਨਹੀਂ ਚਾਹੀਦਾ। ਤਾਂ ਉਸ ਲਈ ਇਹ ਗਵਰਨਮੈਂਟ ਸਕੀਮ ਲੈ ਕੇ ਆਈ। ਪਰ ਜੇਕਰ ਆਪਾਂ ਇਹ ਸਕੀਮ ਤੋਂ ਬਿਨਾਂ ਲੋਨ ਲੈਣ ਜਾਵਾਂਗੇ ਬੈਂਕ ਕੋਲੇ ਤਾਂ ਬੈਂਕ ਨੂੰ ਗਾਰੰਟੀ ਦੀ ਜ਼ਰੂਰਤ ਹੁੰਦੀ ਆ, ਸਿਕਿਉਰਿਟੀ ਦੀ ਜ਼ਰੂਰਤ ਹੁੰਦੀ ਆ, ਤਾਂ ਬੈਂਕ ਅਫੀਸ਼ੀਅਲੀ ਆਪਾਂ ਤੋਂ ਮਤਲਬ ਕਿ ਇੱਕ ਗਾਰੰਟੀ ਮੰਗੂਗੀ। ਪਰ ਜੇਕਰ ਆਪਾਂ ਇਹ ਸਕੀਮ ਦੇ ਤਹਿਤ ਲੋਨ ਲਵਾਂਗੇ ਤਾਂ ਬੈਂਕ ਆਪਾਂ ਨੂੰ ਮਤਲਬ ਕਿ ਆਪਾਂ ਤੋਂ ਕੋਈ ਗਾਰੰਟੀ ਨਹੀਂ ਮੰਗੂਗੀ ਕਿਉਂਕਿ ਆਪਣੇ ਲੋਨ ਦੀ ਗਾਰੰਟੀ ਖੁਦ ਗਵਰਨਮੈਂਟ ਲੈ ਰਹੀ ਹੈ। ਤਾਂ ਦੋਸਤੋ, ਇਸ ਤੋਂ ਬਾਅਦ ਆ ਵੀ ਜਿਹੜੀ ਇਹ CGTMSE ਸਕੀਮ ਆ, ਇਹ ਸਕੀਮ ਦਾ ਲਾਭ ਕੌਣ ਕੌਣ ਲੈ ਸਕਦਾ? ਕਿਸੇ ਕੋਲੇ ਕੋਈ ਆਪਣਾ ਕਾਰੋਬਾਰ ਸਟਾਰਟ ਕਰ ਰਿਹਾ ਨਵਾਂ ਜਾਂ ਪਹਿਲਾਂ ਉਹਦਾ ਕਾਰੋਬਾਰ ਚੱਲ ਰਿਹਾ, ਜੇਕਰ ਉਹਨੇ ਉਦਮ ਰਜਿਸਟ੍ਰੇਸ਼ਨ ਕਰਵਾਈ ਹੋਈ ਆ ਤਾਂ ਉਹਦਾ GST ਰਜਿਸਟ੍ਰੇਸ਼ਨ ਹੋਈ ਆ ਤਾਂ ਇਹ ਉਦਮ ਸਰਟੀਫਿਕੇਟ ਤੇ GST ਸਰਟੀਫਿਕੇਟ ਆਪਣੇ ਕੋਲੇ ਹੋਣੇ ਚਾਹੀਦੇ ਆ ਤੇ ਆਪਣਾ ਇੱਕ ਕਾਰੋਬਾਰ
ਛੋਟਾ ਜਾਂ ਫਿਰ ਸੂਖਮ ਕਾਰੋਬਾਰ ਹੋਣਾ ਚਾਹੀਦਾ, ਤਾਂ ਆਪਾਂ ਇਹ ਸਕੀਮ ਦੇ ਐਲੀਜੀਬਲ ਆ, ਆਪਾਂ ਇਹ ਸਕੀਮ ਦੇ ਤਹਿਤ ਲੋਨ ਲੈ ਸਕਦੇ ਹਾਂ। ਤੇ ਦੂਸਰਾ, ਜੇ ਕੋਈ ਮਤਲਬ ਕਿ ਸਟਾਰਟਅਪ ਕਰ ਰਿਹਾ, ਕੋਈ ਨਵਾਂ ਸਟਾਰਟਅਪ ਸਕੀਮ ਆ ਜਿਵੇਂ ਸਟਾਰਟਅਪ ਇੰਡੀਆ, ਤਾਂ ਸਟਾਰਟਅਪ ਦੇ ਤਹਿਤ ਵੀ ਜੇ ਕੋਈ ਆਪਣਾ ਨਵਾਂ ਕਾਰੋਬਾਰ ਸਟਾਰਟ ਕਰਨਾ ਚਾਹੁੰਦਾ ਜਾਂ ਕਰ ਰਿਹਾ, ਤਾਂ ਉਹ ਵੀ ਇਹ ਸਕੀਮ ਦਾ ਲਾਭ ਲੈ ਸਕਦਾ ਹੈ। ਹਾਂਜੀ ਦੋਸਤੋ, ਇਸ ਤੋਂ ਬਾਅਦ ਜਿਹੜਾ ਮਤਲਬ ਕਿ ਇਹ ਸੀਜੀਟੀ ਐਮਐਸਸੀ ਸਕੀਮ ਆ, ਇਹਦੇ ਕੀ ਕੀ ਫਾਇਦੇ ਨੇ ਜਾਂ ਇਹਦੇ ਬੈਨੀਫਿਟ ਕੀ ਕੀ ਨੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਕਲੈਕਟਰ ਫ੍ਰੀ ਕ੍ਰੈਡਿਟ, ਮਤਲਬ ਕਿ ਆਪਾਂ ਨੂੰ ਜੇਕਰ ਲੋਨ ਲੈ ਰਹੇ ਆ ਤਾਂ ਉਸ ਦੇ ਵਿੱਚ ਆਪਾਂ ਨੂੰ ਕੋਈ ਗਾਰੰਟੀ ਦੇਣ ਦੀ ਜ਼ਰੂਰਤ ਨਹੀਂ ਆ, ਆਪਣੇ ਲੋਨ ਦੀ ਗਾਰੰਟੀ ਖੁਦ ਗਵਰਨਮੈਂਟ ਦੇ ਰਹੀ ਆ। ਤਾਂ ਇਹ ਸਭ ਤੋਂ ਵੱਡਾ ਫਾਇਦਾ ਗਾ। ਤਾਂ ਇਸ ਸਕੀਮ ਦੇ ਤਹਿਤ ਲੋਨ ਲੈਣ ਵਾਲੇ ਬੰਦੇ ਨੂੰ ਤੇ ਲੋਨ ਦੇਣ ਵਾਲੇ ਦੋਨਾਂ ਨੂੰ ਹੀ ਫਾਇਦੇ ਆ। ਜੇਕਰ ਕੋਈ ਬੈਂਕ ਜਾਂ ਕੋਈ ਫਾਈਨੈਂਸ਼ੀਅਲ ਇੰਸਟੀਟਿਊਟ ਆਪਾਂ ਨੂੰ ਲੋਨ ਦੇਊਗੀ, ਤਾਂ ਉਹ ਇਹ ਸਕੀਮ ਦੇ ਜੇਕਰ ਤਹਿਤ ਆਪਾਂ ਨੂੰ ਲੋਨ ਦੇ ਰਹੀ ਆ, ਤਾਂ ਉਸਦੇ ਵੀ ਬਹੁਤ ਫਾਇਦੇ ਹੁੰਦੇ ਆ, ਤੇ ਜਿਹੜੇ ਆਪਾਂ ਲੋਨ ਲੈ ਰਹੇ ਆ ਆਪਣੇ ਵੀ ਫਾਇਦੇ ਹੁੰਦੇ ਆ। ਤਾਂ ਇਹ ਪਹਿਲਾ ਫਾਇਦਾ ਹੋ ਗਿਆ ਵੀ ਆਪਾਂ ਨੂੰ ਮਤਲਬ ਕਿ ਲੋਨ ਲੈਣ ਵਾਸਤੇ ਕੋਈ ਗਾਰੰਟੀ ਦੇਣ ਦੀ ਜ਼ਰੂਰਤ ਨਹੀਂ, ਬਸ ਆਪਣੇ ਕੋਲ ਉਦਮ ਰਜਿਸਟ੍ਰੇਸ਼ਨ ਤੇ ਜੀਐਸਟੀ ਰਜਿਸਟ੍ਰੇਸ਼ਨ ਹੋਣਾ ਚਾਹੀਦਾ, ਤਾਂ ਆਪਾਂ ਇਹ ਸਕੀਮ ਦਾ ਫਾਇਦਾ ਲੈ ਸਕਦੇ ਹਾਂ। ਹਾਂਜੀ ਦੋਸਤੋ, ਉਸ ਤੋਂ ਬਾਅਦ ਇਨਕਰੀਜ਼ ਕ੍ਰੈਡਿਟ ਅਵੇਲੇਬਿਲਿਟੀ, ਮਤਲਬ ਕਿ ਇਹ ਫਾਇਦਾ ਗਾ ਜਿਹੜਾ ਲੋਨ ਆਪਾਂ ਨੂੰ ਦੇਣ ਵਾਲੀ ਬੈਂਕ ਆ ਜਾਂ ਫਾਈਨੈਂਸ਼ੀਅਲ ਇੰਸਟੀਟਿਊਟ, ਉਹਨਾਂ ਨੂੰ ਆਪਣੇ ਕਰਜ਼ੇ ਦੇਣ ਦੀ ਜਿਹੜੀ ਉਪਲਬਧਤਾ ਗਈ ਉਹ ਜ਼ਿਆਦਾ ਵੱਧ ਜਾਂਦੀ ਆ, ਕਿਉਂਕਿ ਇਹ ਸਕੀਮ ਦੇ ਤਹਿਤ ਉਹਨਾਂ ਨੂੰ ਫਿਰ ਗਾਰੰਟੀ ਦੀ ਜ਼ਰੂਰਤ ਨਹੀਂ ਪੈਂਦੀ ਤੇ ਉਹਨਾਂ ਦਾ ਕੋਈ ਮਤਲਬ ਕਿ ਰਿਸਕ ਵਗੈਰਾ ਨਹੀਂ ਰਹਿੰਦਾ, ਤਾਂ ਉਹ ਜ਼ਿਆਦਾ ਲੋਨ ਪ੍ਰੋਵਾਈਡ ਕਰਦੇ ਆ, ਜ਼ਿਆਦਾ ਲੋਨ ਅਵੇਲੇਬਲ ਹੋ ਜਾਂਦੇ ਆ। ਤਾਂ ਇਹ ਵੀ ਇਹਦਾ ਫਾਇਦਾ ਮਤਲਬ ਕਿ ਬੈਂਕਾਂ ਨੂੰ ਹੁੰਦਾ ਗਾ। ਇਹ ਕ੍ਰੈਡਿਟ ਦੇ ਜਿਹੜੇ ਜੋਖਮ ਨੇ, ਰਿਸਕ ਨੇ, ਉਹਨਾਂ ਨੂੰ ਇਹ ਘਟਾਉਂਦੀ ਹੈ ਸਕੀਮ। ਤਾਂ ਫਾਈਨੈਂਸ਼ੀਅਲ ਇੰਸਟੀਟਿਊਟ ਨੇ ਜਿਹੜੀਆਂ ਵੀ ਜਾਂ ਫਿਰ ਬੈਂਕਾਂ ਨੇ, ਉਹਨਾਂ ਨੂੰ ਇਹ ਵੀ ਫਾਇਦਾ ਹੋ ਜਾਂਦਾ ਵੀ ਉਹਨਾਂ ਦਾ ਜਿਹੜਾ ਪੈਸਾ ਕਾ ਉਹਦਾ ਡੁੱਬਣ ਦਾ ਖਤਰਾ ਬਹੁਤ ਘਟ ਜਾਂਦਾ, ਮਤਲਬ ਕਿ ਉਹਨਾਂ ਦਾ ਰਿਸਕ ਘੱਟ ਹੋ ਜਾਂਦਾ, ਤੇ ਉਹ ਤਾਂ ਕਰਕੇ ਫਿਰ ਜ਼ਿਆਦਾ ਲੋਨ ਇਹ ਸਕੀਮ ਦੇ ਤਹਿਤ ਦਿੰਦੀਆਂ ਨੇ, ਕਿਉਂਕਿ ਉਹਨਾਂ ਦਾ ਕੋਈ ਪੈਸਾ ਡੁੱਬਣ ਦਾ ਖਤਰਾ ਨਹੀਂ ਰਹਿੰਦਾ। ਇਸ ਤੋਂ ਬਾਅਦ ਦੋਸਤੋ, ਰਿਡਿਊਸ ਇੰਟਰਸਟ ਰੇਟ, ਮਤਲਬ ਕਿ ਆਪਣੇ ਵਿਆਜ ਦੇ ਦਰ ਨੇ ਜਿਹੜੇ ਉਹ ਵੀ ਉਹ ਘੱਟ ਕਰ ਦਿੰਦੀਆਂ, ਜਿਸ ਦੇ ਨਾਲ ਉਹਨਾਂ ਦਾ ਇਹ ਫਾਇਦਾ ਹੁੰਦਾ ਵੀ ਉਹਨਾਂ ਨੂੰ ਕੋਈ ਰਿਸਕ ਘਟ ਜਾਂਦਾ, ਤਾਂ ਫਿਰ ਉਹ ਵਿਆਜ ਵੀ ਘੱਟ ਲੈ ਲੈਂਦੇ ਲੋਨ ਦੇ ਉੱਤੇ, ਤੇ ਆਪਣਾ ਇਹ ਫਾਇਦਾ ਹੋ ਜਾਂਦਾ ਵੀ ਆਪਾਂ ਨੂੰ ਇਸ ਸਕੀਮ ਦੇ ਤਹਿਤ ਘੱਟ ਵਿਆਜ ਦੇ ਉੱਤੇ ਬੜੀ ਆਸਾਨੀ ਦੇ ਨਾਲ ਲੋਨ ਮਿਲ ਜਾਂਦਾ ਗਾ। ਸੌਖੀ ਜੀ ਪ੍ਰੋਸੈਸ ਆ ਗਈ, ਜਿਸ ਦੇ ਤਹਿਤ ਆਪਾਂ ਕਿਸੇ ਵੀ ਬੈਂਕ ਤੋਂ ਜਾਂ ਫਿਰ ਫਾਈਨੈਂਸ਼ੀਅਲ ਇੰਸਟੀਟਿਊਟ ਤੋਂ ਲੋਨ ਲੈ ਸਕਦੇ ਹਾਂ। ਤਾਂ ਇਸ ਦੇ ਵਿੱਚ ਕੋਈ ਜ਼ਿਆਦਾ ਮਤਲਬ ਕਿ ਆਪਾਂ ਨੂੰ ਕਾਰਵਾਈ ਕਰਨ ਦੀ ਜ਼ਰੂਰਤ ਨਹੀਂ, ਤਾਂ ਉਹਦੀ ਆਪਾਂ ਪ੍ਰੋਸੈਸ ਤੁਹਾਨੂੰ ਸਮਝਾਉਣੇ ਆ। ਇਹ ਪ੍ਰੋਸੈਸ ਦੇ ਵਿੱਚ ਕੀ ਹੈਗਾ ਵੀ ਪਹਿਲਾਂ ਤਾਂ ਆਪਾਂ ਉਦਮ ਰਜਿਸਟ੍ਰੇਸ਼ਨ ਵਗੈਰਾ ਆਪਣੀ ਹੋਣੀ ਚਾਹੀਦੀ ਆ, ਆਪਣੇ ਕੋਲੇ ਜੀਐਸਟੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਆ, ਤੇ ਆਪਣਾ ਕੋਈ ਛੋਟਾ ਮੋਟਾ ਮਤਲਬ ਕਿ ਕਾਰੋਬਾਰ ਹੋਣਾ ਚਾਹੀਦਾ। ਉਸ ਤੋਂ ਬਾਅਦ ਜਦੋਂ ਇਹ ਆਪਣੇ ਕੋਲੇ ਦੋ ਡਾਕੂਮੈਂਟ ਹੋਣਗੇ, ਤਾਂ ਆਪਾਂ ਬੈਂਕ ਦੇ ਕੋਲੇ ਜਾਵਾਂਗੇ, ਤੇ ਬੈਂਕ ਜਾਂ ਫਿਰ ਕੋਈ ਫਾਈਨੈਂਸ਼ੀਅਲ ਇੰਸਟੀਟਿਊਟ ਆ ਉਹਦੇ ਕੋਲੇ ਆਪਾਂ ਜਾਵਾਂਗੇ ਤੇ ਲੋਨ ਦੀ ਡਿਮਾਂਡ ਕਰਾਂਗੇ। ਆਪਾਂ ਨੂੰ ਪੈਸੇ ਦੀ ਜ਼ਰੂਰਤ, ਜਿੰਨੇ ਵੀ ਪੈਸੇ ਦੀ ਜ਼ਰੂਰਤ ਆ ਉਹਨੇ ਆਪਾਂ ਲੋਨ ਦੀ ਡਿਮਾਂਡ ਕਰਾਂਗੇ। ਤਾਂ ਉਹ ਫਾਈਨੈਂਸ਼ੀਅਲ ਇੰਸਟੀਟਿਊਟ ਆ ਜਿਹੜੀ ਆਪਣਾ ਡਾਕੂਮੈਂਟ ਆ ਉਹ ਇਸ ਤਰ੍ਹਾਂ ਦੀ ਕ੍ਰੈਡਿਟ ਗਾਰੰਟੀ ਫੰਡ ਟਰਸਟ ਮਾਈਕਰੋ ਐਂਡ ਸਮਾਲ ਐਂਟਰਪ੍ਰਾਈਜ਼ਸ, ਇਹ ਸਕੀਮ ਆ ਜਿਹੜੀ ਇਹ ਮਿਨਿਸਟਰੀ ਆਫ ਐਮਐਸਐਮਈ ਚਲਾ ਰਹੀ ਆ, ਤਾਂ ਉਹਨਾਂ ਕੋਲ ਆਪਣੇ ਡਾਕੂਮੈਂਟ ਭੇਜ ਦੇਣਗੇ, ਤੇ ਉਹ ਇਸ ਸਕੀਮ ਦੇ ਤਹਿਤ ਆਪਣੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਕਰਨਗੇ, ਜਾਂ ਫਿਰ ਆਪਾਂ ਨੂੰ ਲੋਨ ਦੇਣ ਲਈ ਬੈਂਕ ਨੂੰ ਅਪਰੂਵਲ ਦੇ ਦੇਣਗੇ। ਤਾਂ ਉਸ ਤੋਂ ਬਾਅਦ ਬੈਂਕ ਆਪਾਂ ਨੂੰ ਇਸ ਦੇ ਉੱਤੇ ਮਤਲਬ ਕਿ ਲੋਨ ਮਿਲ ਜਾਊਗਾ। ਤਾਂ ਇਹ ਇੱਕ ਮਤਲਬ ਕਿ ਸੌਖੀ ਜੀ ਇਹਦੀ ਪ੍ਰੋਸੈਸ ਹੈਗੀ, ਜਿਸ ਦੇ ਤਹਿਤ ਆਪਾਂ ਲੋਨ ਲੈ ਸਕਦੇ ਹਾਂ ਤੇ ਆਪਣੇ ਬਿਜ਼ਨਸ ਨੂੰ ਹੋਰ ਵਧਾ ਸਕਦੇ ਹਾਂ। ਜੇ ਕੋਈ ਨਵਾਂ ਬਿਜ਼ਨਸ ਸਟਾਰਟ ਕਰ ਰਿਹਾ ਤਾਂ ਉਹ ਨਵੇਂ ਬਿਜ਼ਨਸ ਨੂੰ ਆਪਣੇ ਨੂੰ ਐਸਟੈਬਲਿਸ਼ ਕਰ ਸਕਦਾ, ਮਤਲਬ ਕਿ ਚਲਾ ਸਕਦਾ ਗਾ। ਤਾਂ ਇਸ ਤੋਂ ਪਹਿਲਾਂ ਵਾਲੀਆਂ 3 ਵੀਡੀਓ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਬਾਰੇ ਗੱਲ ਕਰ ਚੁੱਕੇ ਹਾਂ। ਜੇਕਰ ਕਿਸੇ ਨੂੰ ਜਾਣਕਾਰੀ ਲੈਣੀ ਹੋਵੇ, ਕਿਸੇ ਨੇ ਵੀ ਉਦਮ ਰਜਿਸਟ੍ਰੇਸ਼ਨ ਕਿਵੇਂ ਕਰਾਉਣਾ
ਜਾਂ ਫਿਰ ਇੱਕ ਆਪਾਂ ਮੁਦਰਾ ਲੋਨ ਦੇ ਬਾਰੇ ਵਿੱਚ ਵੀ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਗੱਲ ਕਰ ਚੁੱਕੇ ਆ, ਤਾਂ ਉਹ ਆਪਣੇ ਚੈਨਲ ਤੇ ਜਾ ਕੇ ਉਹ ਵੀਡੀਓ ਦੇਖ ਸਕਦਾ ਤੇ ਆਪਾਂ ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦੇਵਾਂਗੇ, ਤੁਸੀਂ ਉੱਥੋਂ ਵੀ ਉਹ ਵੀਡੀਓ ਦੇਖ ਸਕਦੇ ਹੋ। ਤਾਂ ਸਾਰੇ ਦੋਸਤਾਂ ਦਾ ਧੰਨਵਾਦ ਵੀਡੀਓ ਨੂੰ ਲਾਸਟ ਦੇ ਵਿੱਚ ਦੇਖਣ ਲਈ। ਤਾਂ ਦੋਸਤੋ ਆਪਣੀਆਂ ਆਉਣ ਵਾਲੀਆਂ ਵੀਡੀਓ ਨੂੰ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਰੱਖੋ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਮਿਲ ਸਕਣ ਤੇ ਤੁਸੀਂ ਨਵੀਂ ਜਾਣਕਾਰੀ ਲੈ ਸਕੋ। ਤਾਂ ਦੋਸਤੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ। ਸਾਰੇ ਦੋਸਤਾਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ।